ਇੱਕ ਜੇ ਮੈਂ ਹੋਰ ਚੀਜ਼ ਦਿਖਾਵਾਂ, ਵੈਸੇ ਤਾਂ ਪੁਰਾਤਨ ਸਮੇਂ ਤਾਂ ਸਿੰਘਾਂ ਕੋਲ ਘੋੜੇ ਹੁੰਦੇ ਸੀ, ਤੇ ਤੁਹਾਨੂੰ ਬਾਬਾ ਜੀ ਦੇ ਘੋੜੇ ਦਿਖਾਉਂਦੇ ਆ, ਘੋੜੇ ਵੀ ਹੈਗੇ ਆ, ਘੋੜੇ ਵੀ ਉਹ ਵੀ ਦਿਖਾਉਣੇ ਉੱਥੇ ਪਿੰਡ ਨੇ ਅੱਛਾ ਸਥਾਨ ਤੇ, ਠੀਕ ਆ, ਚਾਰ ਘੋੜੇ ਪੰਥ ਨੇ ਬਖਸ਼ੇ ਆ, ਅੱਛਾ ਬੜੇ ਜੰਗੀ ਸ਼ਿਵਰਾਜ ਸਿੰਘ ਜੀ ਆਪਣੇ ਅੰਮ੍ਰਿਤਸਰ ਸਾਹਿਬ ਉਹਨਾਂ ਦੇ ਘਰ ਬੱਚਾ ਆਇਆ ਹਜੇ। ਅੱਛਾ ਇਹਦਾ ਨਾ ਇਹਦਾ ਲੱਖਾਂ ਰੁਪਈਏ ਮੁੱਲ ਆ, ਪਰ ਉਹਨੀ ਪਿਆਰ ਚ ਮੇਰੇ ਵੀਰੇ ਹੀ ਆਪਣੇ ਭਰਾ ਆ ਅੰਮ੍ਰਿਤਸਰ ਨੇ, ਬਹੁਤ ਵੱਡਾ ਬਿਜ਼ਨਸ, ਇਹ ਤਿੰਨ ਤਿੰਨ ਚਾਰ ਕੁ ਮਹੀਨੇ ਦਾ ਹੋਏਗਾ, ਤੇ ਇੱਧਰ ਕਿਸੇ ਨੂੰ ਕੁਛ ਨੀ ਕਿਹਾ, ਪਰ ਇਹ ਉਦਾਂ ਹੀ ਤੁਰਿਆ ਜਾਂਦਾ ਇਹ ਹੋਵੇ ਜਾਂ ਉਦਾਂ ਦੇਖ ਕੇ, ਜੇ ਤੁਸੀਂ ਵੀ ਇਹ ਪੁੱਛਦੇ ਹੋ ਵੀ ਖੁੱਲੇ ਤਾਂ ਨੀ ਕਿਤੇ। ਅੱਛਾ ਆਹ ਦੇਖੋ, ਆਹ ਦਿਖਾਈਏ ਤੁਹਾਨੂੰ ਬਾਬਾ ਜੀ ਦੇ, ਇਹ ਘੋੜੇ ਹੀ ਨੇ ਬਾਬਾ ਜੀ, ਅਲਟਰਾ ਮਾਡਰਨ ਘੋੜੇ, ਪਚੰਗੀ ਨੂੰ ਵੀ ਸ਼ੌਂਕ ਆ। ਅੱਛਾ ਤੇ ਮੇਰੇ ਵੀ ਜਿਹੜੀਆਂ ਗੱਡੀਆਂ ਨੇ ਸੇਵਾ ਕੀਤੀ ਉਹ ਭਾਵੇਂ ਪਜੈਰੋ ਹੋਵੇ ਜਾਂ ਟਵੇਰਾ ਹੋਵੇ, ਪਹਿਲੇ ਸਮੇਂ ਦੀ ਗੱਡੀ ਵੇਚੀਆਂ ਨੀ। ਅੱਛਾ ਕਿਸੇ ਕਹਿੰਦੇ ਉਦਾਂ ਮੈਂ ਕਿਹਾ ਵਰਤੀ ਜਾਓ, ਪਰ ਇਹ ਚਲੋ ਹੁਣ ਉਹ ਸਿੰਘ ਹਜ਼ੂਰ ਸਾਹਿਬ ਗਏ ਹੁਣ ਕਰਕੇ ਹੀ ਸਾਫ ਸਫਾਈ ਨੀ ਉਹਨਾਂ ਨੇ ਰੋਜ਼ ਹੀ ਕਰਨੇ ਪੈਂਦੇ ਆ। ਕਿੰਨਾ ਕਿੰਨਾ ਸਮਾਂ ਚਲਾਈ ਉਹ ਗੱਡੀ? ਅੱਜ ਵੀ ਚੱਲਦੀ ਆ, ਅੱਜ ਵੀ ਪੂਰੀ ਕਾਇਮ ਆ, ਹੁਣ ਕਿਉਂਕਿ ਟਾਈਮ ਨੀ ਦੇ ਹੁੰਦਾ, ਮੇਰਾ ਖਿਆਲ ਛੇ ਕੁ ਤੋਂ ਲਾ ਲਓ। ਅੱਛਾ ਇੰਨੇ ਸਾਲ ਤੇ ਹੁਣ ਲੇਟੈਸਟ ਆ ਰੱਖੀ ਹੈ ਇਸ਼ੂ ਦੀ। ਅੱਛਾ ਨੰਬਰ ਬਣੇ ਪੀਬੀ 24 ਰਾਕੀ ਬੜੇ ਸੁੰਦਰ ਅਵਲਕ, ਫਿਰ ਇੱਕ ਆਪਣਾ ਨੁਕਰਾ ਕਰਾ ਮਾਤੀ ਬੜਾ ਪਿਆਰਾ ਵੀ ਹੈਗਾ, ਚਲੋ ਹੁਣ ਵਰਦੀ ਜੀ ਨੇ ਇਹ ਆਪਣਾ ਇੱਕ ਜਿਹੜਾ ਦੂਜਾ ਆ ਕਾਲਾ ਕਾਲਾ। ਮਹਾਰਾਜ ਆਪਣੇ ਬੱਚਿਆਂ ਨੂੰ ਨਾ ਆਪ ਹੀ ਬਖਸ਼ਦਾ ਫਿਰ ਸਵਾਰੀ ਆਪਣੇ। ਦੇਖੋ ਜੇ ਰਹਿਣ ਵਾਸਤੇ ਪੜਾ ਦਿੱਤੇ ਮਹਾਰਾਜ ਨੇ, ਦੇਖੋ ਇਹ ਆਪਣਾ ਆਪਣਾ ਕੀ ਆ, ਇੱਥੇ ਜਦੋਂ ਬੰਦਾ ਅੱਖਾਂ ਮੀਟ ਜਾਂਦਾ ਕੁਛ ਨਾਲ ਤੇ ਉਹਦੇ ਇੱਕ ਸਿਮਰਨ ਪਰਮੇਸ਼ਰ ਦੀ ਬਰਕਤ ਬਖਸ਼ੀ ਜਾਂਦੀ ਆ, ਬਾਕੀ ਚੀਜ਼ਾਂ ਤੇ ਰਹਿ ਜਾਂਦੀਆਂ। ਇਹ ਜਿਹੜੇ ਇਹ ਤੁਹਾਨੂੰ ਹੁਣ ਦੇਖੋ ਹੁਣ ਦਿਨੇ ਕਿਤੇ ਆ ਰਾਤ ਕਿਤੇ ਆ, ਇਹ ਗੱਡੀਆਂ ਬਹੁਤ ਵਧੀਆ ਦੇ ਪਿੱਕੇ ਸੀ ਪਰ ਇਹ ਬੰਦ ਆ, ਇਹ ਵੀ ਬਹੁਤ ਕੰਫਰਟੇਬਲ ਗੱਡੀ, ਔਰ ਜਦੋਂ ਸਾਨੂੰ ਮਿਲੀ ਸੀ ਉਦੋਂ ਤਾਂ ਬਹੁਤ ਘੱਟ ਇਹਦਾ, ਉਹਨੇ ਸਾਡੇ ਨੂੰ ਬਹੁਤ ਗੁੱਡ ਡੀਲ ਦਿੱਤੀ, ਅੱਜ ਤਾਈਂ ਇਹਦੀਆਂ ਸਰਵਿਸਾਂ ਫ੍ਰੀ ਕਰਕੇ ਦਿੰਦੇ। ਅੱਛਾ ਪਰ ਇਹ ਉਦੋਂ ਪਹਿਲੀਆਂ ਚ ਸੀ ਜਿਹੜੀ ਸਾਡੇ ਤੋਂ ਬਾਅਦ ਜਦੋਂ ਪਜੈਰੋ ਵੀ ਆਈ ਨਾ ਉਸ ਤੋਂ ਬਾਅਦ ਕਈਆਂ ਨੇ ਫਿਰ ਲਈਆਂ, ਏਦਾਂ ਹੀ ਬਹੁਤ ਮਜ਼ਬੂਤ ਮਜ਼ਬੂਤ ਵੀ ਉਦਾਂ ਵੀ ਇੰਜਨ ਬੜਾ ਇਹਦਾ, ਸੱਚ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤੱਕ ਬਖਸ਼ਿਸ਼ਾਂ ਪੰਥ ਦੀਆਂ। ਅੱਛਾ ਪੰਥ ਬਖਸ਼ਦਾ ਪੰਥ ਹੀ ਨਿਵਾਸ ਦਾ, ਪ੍ਰਾਣੀ ਵਾਲੀ ਤੇ ਵੀ ਲਿਖਿਆ ਹੋਇਆ, ਉਧਰ ਵੀ ਲਿਖਿਆ, ਉਹਦੇ ਤੇ ਲਿਖਿਆ ਵਿਧੀ ਚੰਦ ਸ਼ੀਨਾ ਗੁਰੂ ਕਾ ਸ਼ੀਨਾ ਗੁਰੂ ਹਰਗੋਬਿੰਦ ਸਾਹਿਬ ਬਖਸ਼। ਦੇਖੋ ਬਾਬਾ ਬੁੱਢਾ ਸਾਹਿਬ ਬੁੱਢਾ ਦਲ, ਬਾਬਾ ਵਿਧੀ ਚੰਦ ਸ਼ੀਨਾ ਗੁਰੂ ਹਰਗੋਬਿੰਦ ਸਾਹਿਬ, ਢਾਡੀ ਸਿੰਘ ਵੀ ਗੁਰੂ ਹਰਗੋਬਿੰਦ ਸਾਹਿਬ ਦੀਆਂ ਮੇਰਾ। ਤੇ ਬਾਬਾ ਜੀ ਹੁਣ ਫਿਰ ਹੈ ਮੂਡ ਕੋਈ ਬਦਲਣ ਦਾ ਗੱਡੀ ਕੇ ਜੇ ਚਲਾਉਂਗੇ? ਦੇਖੋ ਇਹ ਤੇ ਮਹਾਰਾਜ ਵੱਲੋਂ ਹੀ ਜੋ ਸਤਿਗੁਰੂ ਨੇ ਬਖਸ਼ਣਾ, ਨਹੀਂ ਵੈਸੇ ਕੋਈ ਹੁੰਦੀ ਆ ਨਾ, ਨਹੀਂ ਹਜੇ ਤੇ ਵਧੀਆ ਚੱਲ ਰਹੀ ਆ, ਬਹੁਤ ਵਧੀਆ ਇਹ ਚੱਲ ਰਹੀ ਆ ਕੰਪਨੀ, ਵਧੀਆ ਮਜ਼ਬੂਤ ਗੱਡੀ, ਬਹੁਤ ਉਦਾਂ ਵੀ ਆਨੰਦ ਆ ਜੇ ਬਹਿ ਜੇ, ਥਕਾਵਟ ਨਹੀਂ ਤਾਂ ਆਮ ਗੱਡੀਆਂ ਵਿੱਚ ਥਕਾਵਟ ਹੁੰਦੀ ਨਾ, ਨਹੀਂ ਹੁੰਦੀ, ਤੇ ਬਾਕੀ ਖੁੱਲੀਆਂ ਡੁੱਲੀਆਂ ਵੀ ਆ ਵਿੱਚ ਬੈਠਣ ਨੂੰ, ਸਿੰਘ ਵੀ ਵਾਧੂ ਘਾਟੂ ਚੱਲ ਜਾਂਦੇ ਆ ਤੇ ਮਹੱਲਿਆਂ 'ਚ ਖੜ ਕੇ ਆ ਲਟਕ ਵੀ ਜਾਂਦੇ ਆ, ਹਾਂਜੀ ਬਹੁਤ ਵਧੀਆ ਆਮ ਪਰਿਵਾਰਾਂ ਚੋ ਸਲੋਂਗ ਲੈਂਡ ਗਏ ਆ ਉੱਥੇ ਬੰਦ ਬਹੁਤ ਮਹਾਰਾਜ ਨੇ ਬਹੁਤ ਕਿਰਪਾ ਕੀਤੀ, ਮੇਰੇ ਪਿਤਾ ਜੀ ਮਾਤਾ ਜੀ ਉਹ ਵੀ ਇੰਗਲੈਂਡ ਨੇ, ਮੇਰਾ ਭਰਾ ਛੋਟਾ ਉਹ ਵੀ ਕਨੇਡਾ, ਮੇਰਾ ਬ੍ਰਦਰ, ਤਿੰਨ ਸਿਸਟਰਾਂ ਤਿੰਨੇ ਇੰਗਲੈਂਡ, ਤਾਏ ਚਾਚੇ ਸਭ
अपने एफर्ट तो बिना दस माल ही ला लो तभी नहीं हो सकता लगे बाबा जी लगते बड़े बड़े वाह जी वाह इधर लगे चीकू एवरकाडो का बूटा एवरकाडो ए तो फिर एवरकाडो आप उगाया अच्छा सिंघनी ने बहुत मेहनत की थी चलो मैं भी मेहनत मेरा भी इतना प्यार है चीकू चीकू लगी चीकू हाँ ये ऑर्गेनिक ही नहीं और पिछे ये वो मसमिया लगी ने बाबा हाँ अकवार भी आ अकवार ये देसी हाँ आ शुगर तो पत्ते ने एक आ भी ने इंसुलिन कहते नवा आ पुराने जाके फिर आंदे आ प्रसाद पर टाइम लेंदिया और दिखाई आ सुहंजना कहते ए पत्ते भी छकने ना बहुत गुणकारी अच्छा हां ओ कड़ी पत्ता पिछे ओ भी बहुत अपने अच्छा आ लौंगा दा बूटा वाह भी वाह लौंग देखो एदा ना ए लगदे है जी हां जी एक मैं तुहानू चलो हुण पक्का ही दिने तुहानू निशानी इनु मल के देखो है देखो एदा आनंद देखो आ देखो बिल्कुल लौंग है हां बिल्कुल ए लौंगा दा ओ अपने अंबा दे बूटे आ ए को शुगर तो बड़ा कारगर पत्ते आ अच्छा अच्छा आ कट हलिया जी कच्चे दी सब्जी बहुत वधिया बनदी आ चार भी पैंदा इहदा और ए जोड़ा अज साडे विच नहीं रहे मेरे फुफड़ जी अच्छा दीप सिंह जी लखन के पड़े उहनां दा नगर उहनां ने लाए सी लवाए मैं ही सी अच्छा उहनां तों लवाए सी और अज शरीर करके नहीं उन्हां दी याद सदा ही रहू एदां ही मैं कहना अपने बजुर्गां दे नां ते ना बूटे लाओ बड़ा वधिया सुनिया अपने बजुर्गां दे बाबा जी ए लीचियां ए लगदियां ने इत्थे भी नहीं अजे लगूगियां लगूगियां ते लीचियां दा फ्रूट ही बहुत अमरूद लग्या पिछे ओ पिछे आ आ आ पुछियां वाले नींबू लगदे नींबू लगदे पर ऐतका ना पता नहीं की गल जां गर्मी पई ऐतकी नींबू घट लगे महंगे भी ताई हो गए सी ना अमरूद भी किन्ने तरह दे ने और जेड़े ना लाल चिट्टे चलो जी बहुत वधिया बाबा जी मैं लगदा कि कलियां दे दरख्त या बूटे प्रकृति च जिन्नी जेड़ी खुशी आ जो भी मुलाकात हुंदी आ ना चलो इंटरव्यू वगैरह तां इक अलग चीज हुंदी आ पर बहुत वधिया लगदा ते ए जी तरसेम सिंह जी मोरा वाला गुरु घर तों प्रसाद मिलिया ही अच्छा एक बूटा प्रसाद स्पेशल लावांगे मैं कहा नहीं महाराज दी घर दी आ वे की पता कादे लई आई आ बूटा प्रसाद देख देख दी हौली हौली उपर हो जा बहुत वधिया जी उधर राह ते भी लाए आ हां लगे होए हां राह ते भी कैमरे भी तुसी बहुत लाए होए अमरूदां दे अजकल दे माहौल दे हिसाब नाल ए तां चलो जिथे मर्जी होई ओ चलदे रहंदे आ ऑनलाइन 24 घंटे अच्छा नहीं वधिया गल बहुत वधिया गल ਤੇ ਇਹ ਸੀ ਜੀ ਤਰਸੇਮ ਸਿੰਘ ਜੀ ਮੋਰਾਵਾਲੀ ਹੋਰਾਂ ਦਾ।